ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ 'ਤੇ ਰੋਕ ਲਾਉਣ ਨੂੰ ਮੰਦਭਾਗਾ ਕਰਾਰ ਦਿੰਦਿਆਂ ਇਸ ਖਿਲਾਫ਼ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕਰਨ ਦਾ ਐਲਾਨ ਕੀਤਾ ਹੈ। ਇਹ ਐਲਾਨ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਵੱਲੋਂ ਕੀਤਾ ਗਿਆ। ਇੱਥੇ ਜਾਰੀ ਕੀਤੇ ਇੱਕ ਬਿਆਨ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਅੱਤਵਾਦ ਦੇ ਵਿਰੋਧ ਦੀ ਗੱਲ ਕੀਤੀ ਜਾਂਦੀ ਹੈ, ਜਦਕਿ ਦੂਜੇ ਪਾਸੇ ਭੁੱਲਰ ਵਰਗੇ ਜੋ ਸਿੱਖ ਮੁੱਖ ਧਾਰਾ ਵਿੱਚ ਵਾਪਸ ਆਉਣਾ ਚਾਹੁੰਦੇ ਹਨ ਉਹਨਾਂ ਦੇ ਰਾਹ ਵਿੱਚ ਰੁਕਾਵਟਾਂ ਖੜੀਆਂ ਕੀਤੀਆਂ ਜਾਂਦੀਆਂ ਹਨ। ਅੱਜ ਸੁਪਰੀਮ ਕੋਰਟ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜੋ ਰਿਹਾਈ ਦਾ ਕੇਂਦਰ ਸਰਕਾਰ ਵੱਲੋਂ ਪ੍ਰੋਸੈਸ ਚੱਲਦਾ ਪਿਆ ਸੀ ਉਸ 'ਤੇ ਰੋਕ ਲਗਾ ਦਿੱਤੀ ਗਈ। ਬੜੀ ਅਫਸੋਸਜਨਕ, ਬੜੀ ਦੁੱਖਦਾਈ ਖਬਰ ਆ। ਦਵਿੰਦਰਪਾਲ ਸਿੰਘ ਭੁੱਲਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਅਧਾ ਸਮਾਂ ਜਿਹੜਾ ਜੇਲ੍ਹ ਅੰਦਰ ਕੱਟਿਆ ਔਰ 1993 ਬੰਬ ਕੇਸ ਅੰਦਰ ਜਿਹੜੀ ਉਹਨੂੰ ਸਜ਼ਾਏ ਮੌਤ ਹੋਈ ਸੀ ਉਸਨੂੰ ਉਮਰ ਕੈਦ 'ਚ ਤਬਦੀਲ ਕਰ ਦਿੱਤਾ ਗਿਆ ਸੀ, ਔਰ ਉਹਨਾਂ ਦੇ ਅੱਛੇ ਕਿਰਦਾਰ ਨੂੰ ਦੇਖ ਕੇ ਇਹ ਮਹਿਸੂਸ ਕਰਦੇ ਹੋਏ ਕਿ ਕਾਲੇ ਦੌਰ ਦੇ ਅੰਦਰ ਜੋ ਕੁਛ ਹੋਇਆ ਉਹ ਇੱਕ ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ ਕੀਤੀਆਂ ਹੋਈਆਂ ਸਾਜ਼ਿਸ਼ਾਂ ਦੇ ਤਹਿਤ ਹੋਇਆ ਸੀ। ਦਵਿੰਦਰਪਾਲ ਸਿੰਘ ਭੁੱਲਰ ਨੂੰ ਉਹਨਾਂ ਦੀ ਸਜ਼ਾਏ ਮੌਤ ਨੂੰ ਮਾਫ਼ ਕਰ ਦਿੱਤਾ ਗਿਆ ਸੀ। ਪਰ ਬੜੀ ਦੁੱਖ ਦੀ ਗੱਲ ਆ, ਮਨਿੰਦਰ ਸਿੰਘ ਬਿੱਟੇ ਵੱਲੋਂ ਸੁਪਰੀਮ ਕੋਰਟ 'ਚ ਰਿਟ ਫਾਈਲ ਕਰਕੇ ਅਤੇ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਬਾਹਰ ਜਾਣ ਦਾ ਰਸਤਾ ਸੀ ਰੋਕ ਲਾਈ ਗਈ ਆ। ਇਹ ਦੁੱਖ ਪੂਰੀ ਜਗਤ ਅੰਦਰ, ਪੂਰੀ ਦੁਨੀਆ ਦੇ ਅੰਦਰ ਆ। ਇੱਕ ਪਾਸੇ ਲੋਕ ਆਤੰਕਵਾਦ ਦਾ ਮੁਖਾਲਫਤ ਕਰਦੇ ਨੇ ਔਰ ਦੂਜੇ ਪਾਸੇ ਜਿਹੜੇ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਢੱਕਿਆ ਜਾਂਦਾ ਹੈ। ਤਾਂ ਜ਼ਿੰਦਗੀ ਜੇਲ੍ਹ ਅੰਦਰੋਂ ਦੀ ਨਿਕਲ ਚੁੱਕੀ ਆ। ਮਾਨਸਿਕ ਤੌਰ 'ਤੇ ਦਵਿੰਦਰਪਾਲ ਸਿੰਘ ਭੁੱਲਰ ਨੂੰ ਬੜਾ ਪ੍ਰਤੀੜਿਤ ਕੀਤਾ ਗਿਆ ਪਰ ਅੱਜ ਵੀ ਉਹਦਾ ਮਾਨਸਿਕ ਸੰਤੁਲਨ ਠੀਕ ਨਹੀਂ। ਇਸ ਦੇ ਬਾਵਜੂਦ ਜਿਹੜਾ ਅੱਜ ਮਨਿੰਦਰ ਸਿੰਘ ਬਿੱਟਾ ਨੇ ਕੇਸ ਪਾਇਆ ਹੈ, ਮੈਂ ਸਮਝਦਾ ਇਹ ਬੜਾ ਹੀ ਅਫਸੋਸਜਨਕ ਗੱਲ ਆ। ਅਸੀਂ ਇਸ ਨੂੰ, ਇਸ ਦੀ ਅਪੀਲ ਫਾਈਲ ਕਰਾਂਗੇ। ਅਸੀਂ ਸੁਪਰੀਮ ਕੋਰਟ ਕੋਲ ਆਪਣਾ ਪੱਖ ਰੱਖਾਂਗੇ ਜਾ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਔਰ ਦੱਸਾਂਗੇ ਕਿ ਕਿਉਂ ਭੁੱਲਰ ਦੀ ਰਿਹਾਈ ਜ਼ਰੂਰੀ ਆ, ਕਿਉਂ ਭੁੱਲਰ ਜੋ ਕਾਲੇ ਦੌਰ ਅੰਦਰ ਏਜੰਸੀਆਂ ਦੀ ਮਾਰ ਝੇਲ ਰਿਹਾ ਸੀ, ਜੋ ਸਰਕਾਰਾਂ ਵੱਲੋਂ ਇੱਕ ਸਰਕਾਰੀ ਟੈਰਰਿਜ਼ਮ ਸੀਗਾ ਉਸ ਦੀ ਲੜਾਈ ਲੜ ਰਿਹਾ ਸੀਗਾ, ਉਸ ਦੇ ਖਿਲਾਫ਼ ਲੜਾਈ ਲੜ ਰਿਹਾ ਸੀਗਾ, ਉਹ ਬੇਦੋਸ਼ੀ ਲੋਕ ਨੇ, ਬੇਗੁਨਾਹ ਲੋਕ ਨੇ ਔਰ ਉਹਨਾਂ ਨੂੰ ਅੱਜ ਤੱਕ ਪ੍ਰਤੀੜਿਤ ਕੀਤਾ ਜਾ ਰਿਹਾ ਹੈ।